ਘਰੇਲੂ ਜਾਨਵਰਾਂ ਦੇ ਨਾਮ domestic and farm animals. ਤੋਤਾ parrot. ਗਾਂ cow. ਵੱਛਾ calf. ਮੱਝ buffalo. ਕੱਟਾ half. ਗਧਾ donkey. ਘੋੜਾ horse. ਵਛੇਰਾ foal. ਬੋਤਾ camel. ਬਿੱਲੀ cat. ਬਲੂੰਗੜਾ kitten. ਚੂਹਾ rat. ਖਰਗੋਸ਼ rabbit. ਕੁੱਤਾ dog. ਕਤੂਰਾ puppy. ਬੱਕਰੀ goat. ਮੇਮਣਾ kid. ਸੂਰ pig. ਮੁਰਗੇ chickens. ਬਤਖ duck. ਭੇਡ sheep. ਲੇਲਾ lamb. ਬਲਦ ox. ਤੁਸੀਂ ਮੈਨੂੰ ਇਹਨਾਂ ਜਾਨਵਰਾਂ ਦੇ ਨਾਮ ਦੱਸ ਸਕਦੇ ਹੋ? Can you tell me the names of these animals? ਇਸ ਜਾਨਵਰ ਦਾ ਨਾਮ ਕੀ ਹੈ? ਤੋਤਾ parrot. ਇਸ ਜਾਨਵਰ ਦਾ ਨਾਮ ਕੀ ਹੈ? ਗਧਾ donkey. ਇਸ ਜਾਨਵਰ ਦਾ ਨਾਮ ਕੀ ਹੈ? ਗਾਂ cow. ਇਸ ਜਾਨਵਰ ਦਾ ਨਾਮ ਕੀ ਹੈ? ਵਛੇਰਾ foal. ਇਸ ਜਾਨਵਰ ਦਾ ਨਾਮ ਕੀ ਹੈ? ਬਲੂੰਗੜਾ kitten. ਇਸ ਜਾਨਵਰ ਦਾ ਨਾਮ ਕੀ ਹੈ? ਚੂਹਾ rat. ਇਸ ਜਾਨਵਰ ਦਾ ਨਾਮ ਕੀ ਹੈ? ਕੁੱਤਾ dog.
ਇਸ ਜਾਨਵਰ ਦਾ ਨਾਮ ਕੀ ਹੈ? ਕਤੂਰਾ puppy। ਇਸ ਜਾਨਵਰ ਦਾ ਨਾਮ ਕੀ ਹੈ? ਮੁਰਗੇ chickens। ਇਸ ਜਾਨਵਰ ਦਾ ਨਾਮ ਕੀ ਹੈ? ਭੇਡ sheep। ਇਸ ਜਾਨਵਰ ਦਾ ਨਾਮ ਕੀ ਹੈ? ਬਲਦ ox।